ਹਾਏ ਹਾਏ ਦਰਦਾਂ ਹੋਈ ਜਾਂਦੀਆਂ ਸਾਰੇ ਸਰੀਰ 'ਚ। ਕੀ ਤੁਸੀਂ ਵੀ ਇਹਨਾਂ ਸਮੱਸਿਆਵਾਂ ਦੇ ਸ਼ਿਕਾਰ ਹੋ? ਲਗਾਤਾਰ ਸਕਰੋਲਿੰਗ ਕਰ ਰਹੇ ਹੋ ਹੱਲ ਲੱਭਣ ਦੇ ਲਈ? ਲੋ ਇਮਿਊਨਿਟੀ ਕਰਕੇ ਦਰਦਾਂ, ਰੇਸ਼ਾ, ਨਜ਼ਲਾ, ਜ਼ੁਕਾਮ, ਬੁਖਾਰ ਤੋਂ ਪਰੇਸ਼ਾਨ ਹੋ? ਹੁਣ ਸਕਰੋਲਿੰਗ ਕਰੋ ਬੰਦ, ਤੁਹਾਡਾ ਹੱਲ ਇਸੇ ਵੀਡੀਓ ਵਿੱਚ। ਮਾਈ ਵੈਲ ਤੁਲਸੀ ਡ੍ਰੌਪ, ਬੱਚਿਆਂ ਤੋਂ ਬਜ਼ੁਰਗਾਂ ਤੱਕ। ਕਿੰਨੀ ਡੋਜ਼ ਲੈਣੀ ਹੈ, ਕਿਸ ਤਰ੍ਹਾਂ ਲੈਣੀ ਹੈ, ਹੇਠ ਦਿੱਤੇ ਨੰਬਰਾਂ ਤੇ ਕਾਲ ਕਰੋ। ਅਸੀਂ ਤੁਹਾਡੀ ਸੇਵਾ ਲਈ ਹਾਜ਼ਰ ਹਾਂ।